ਆਥਣ ਵੇਲੇ ਦਾ ਥੱਕਿਆ ਟੁੱਟਿਆ ਜਦੋਂ ਵੀ ਘਰੇ ਅੱਪੜਦਾ ਤਾਂ ਨਿਆਣੇ ਵਟਸਐਪ ਅਤੇ ਫੋਨ 'ਤੇ ਰੁੱਝੇ ਹੋਏ ਹੁੰਦੇ। ਕਿਸੇ ਕੋਲ ਹਾਲ ਚਾਲ ਪੁੱਛਣ ਜੋਗਾ ਵੀ ਟਾਈਮ ਨਾ ਹੁੰਦਾ। ਧੌਣ ਚੁੱਕ ਪਿਓ ਨਾਲ ਅੱਖਾਂ ਤੱਕ ਮਿਲਾਉਣਾ ਵੀ ਅਹਿਸਾਨ ਜਿਹਾ ਸਮਝਦੇ। ਨਾਲ ਦੀ ਨਾਲ ਗੱਲ ਕਰਦਾ ਤਾਂ ਹਮੇਸ਼ਾ ਮਾਡਰਨ ਯੁੱਗ ਦਾ ਹਵਾਲਾ ਦੇ ਕੇ ਨਿਆਣਿਆਂ ਦਾ ਹੀ ਪੱਖ ਪੂਰਿਆ ਕਰਦੀ। ਫਿਰ ਭਾਵਨਾਵਾਂ ਦੀ ਪੰਡ ਚੁੱਕੀ ਮੈਂ ਸਿੱਧਾ ਦਾਰਜੀ ਦੇ ਕਮਰੇ ਵਿੱਚ ਚਲਾ ਜਾਇਆ ਕਰਦਾ। ਹੈ ਭਾਵੇਂ ਬਿਮਾਰ ਸਨ ਤਾਂ ਵੀ ਕਿਸੇ ਤਰ੍ਹਾਂ ਉੱਠ ਹੀ ਪਿਆ ਕਰਦੇ। ਫਿਰ ਕਲਾਵੇ ਵਿੱਚ ਲੈ ਢੇਰ ਸਾਰੇ ਪਿਆਰ ਦੀ ਝੜੀ ਲਾ ਦਿੰਦੇ। ਸਮਝਦੇ ਸਭ ਕੁਝ ਸਨ ਪਰ ਮੂੰਹੋਂ ਕੁਝ ਨਾ ਬੋਲਦੇ। ਫਿਰ ਕਿੰਨਾ ਕਿੰਨਾ ਚਿਰ ਉੱਥੇ ਬੈਠਾ ਉਹਨਾਂ ਦੀਆਂ ਗੱਲਾਂ ਸੁਣਦਾ ਰਹਿੰਦਾ। ਫਿਰ ਇੱਕ ਦਿਨ ਬਿਮਾਰੀ ਭਾਰੂ ਹੋ ਗਈ ਅਤੇ ਭਾਣਾ ਵਰਤ ਗਿਆ। ਦਾਰਜੀ ਦਾ ਕਮਰਾ ਸਦਾ ਲਈ ਸੁੰਨਾ ਹੋ ਗਿਆ। ਮਗਰੋਂ ਮੈਂ ਉਹਨਾਂ ਦੀ ਕੰਧ 'ਤੇ ਟੰਗੀ ਫੋਟੋ ਦੇਖ ਕੇ ਡੰਗ ਸਾਰ ਲਿਆ ਕਰਦਾ। ਕਦੇ ਕਦੇ ਤਾਂ ਇੰਝ ਲੱਗਦਾ ਜਿੱਦਾਂ ਕਮਰੇ ਵਿੱਚੋਂ ਖੰਘਣ ਦੀ ਆਵਾਜ਼ ਆ ਰਹੀ ਹੈ, ਪਰ ਇਹ ਮੇਰਾ ਵਹਿਮ ਹੁੰਦਾ। ਇੱਕ ਦਿਨ ਘਰੇ ਪਹੁੰਚਿਆ ਤਾਂ ਬਹਿਸ ਹੋ ਰਹੀ ਸੀ। ਨਾਲ ਦੀ ਕਹਿ ਰਹੀ ਸੀ ਕਿ ਇਹ ਹੁਣ ਮੇਰਾ ਕਿੱਟੀ ਵਾਲਾ ਕਮਰਾ ਹੋਊ, ਅਤੇ ਫੋਨ 'ਤੇ ਉਂਗਲਾਂ ਮਾਰਦਾ ਹੋਇਆ ਮੁੰਡਾ ਆਖ ਰਿਹਾ ਸੀ ਕਿ ਇੱਥੇ ਹੁਣ ਮੈਂ ਰਿਹਾ ਕਰੂੰ, ਯੂ ਨੋ ਪ੍ਰਾਈਵੇਸੀ। ਅਤੇ ਬਾਹਰ ਬੂਹੇ ਦੇ ਨਾਲ ਹੀ ਢੇਰ ਕੀਤਾ ਦਾਰਜੀ ਦਾ ਕਿੰਨਾ ਸਾਰਾ ਸਮਾਨ। ਮੇਰੇ ਵੱਲ ਸਵਾਲੀਆ ਨਜ਼ਰਾਂ ਗੱਡੀ ਕਿੰਨੇ ਸਾਰੇ ਸਵਾਲਾਂ ਦੀ ਪੁਛਾੜ ਕਰੀ ਜਾ ਰਿਹਾ ਸੀ। ਉਸ ਦਿਨ ਮਗਰੋਂ ਮੈਂ ਗੱਡੀਓਂ ਉੱਤਰ ਰਿਕਸ਼ਾ ਕਰਨਾ ਬੰਦ ਕਰ ਦਿੱਤਾ ਅਤੇ ਪੈਦਲ ਹੀ ਆਰਾਮ ਨਾਲ ਘਰੇ ਅੱਪੜਿਆ ਕਰਦਾ ਬਿਨਾਂ ਕਿਸੇ ਕਾਹਲੀ ਦੇ। ਛੇਤੀ ਅੱਪੜਨ ਦੀ ਖਿੱਚ ਅਤੇ ਦਾਰਜੀ ਸ਼ਾਇਦ ਆਪਣੇ ਨਾਲ ਹੀ ਲੈ ਗਏ ਸਨ। ਉਸ ਦਿਨ ਵੀ ਗੱਡੀਓਂ ਉੱਤਰ ਫਲਾਈਓਵਰ ਦੀਆਂ ਪੌੜੀਆਂ ਚਾੜ੍ਹੀ ਰਿਹਾ ਸਾਂ ਕਿ ਝੋਲਾ ਜਿਹਾ ਪਿਆ ਜਿੱਦਾਂ ਅੱਗੇ ਅੱਗੇ ਦਾਰਜੀ ਤੁਰੇ ਜਾ ਰਹੇ ਹੋਣ। ਹੂ ਬਹੂ ਉਹੀ ਤੋਰ, ਉਹੀ ਕੱਪੜੇ ਅਤੇ ਉਹੀ ਤੁਰਲੇ ਵਾਲੀ ਪੱਗ। ਮੈਥੋਂ ਰਿਹਾ ਨਾ ਗਿਆ ਅਤੇ ਕਾਲੇ ਕਦਮੀ ਉਹਨਾਂ ਦੇ ਨਾਲ ਜਾ ਰਲਿਆ। ਕੋਈ ਹੋਰ ਸਨ ਅਤੇ ਨਾਲ ਹੀ ਬਣੇ ਜੰਗਲੇ ਨੂੰ ਫੜ ਹੌਲੀ ਹੌਲੀ ਪੌੜੀਆਂ ਚੜ੍ਹ ਰਹੇ ਸਨ। ਫਤਿਹ ਬੁਲਾ ਉਹਨਾਂ ਦੇ ਹੱਥੋਂ ਛੇਤੀ ਨਾਲ ਝੋਲਾ ਫੜ ਲਿਆ ਅਤੇ ਮੁੜ ਆਸਰਾ ਜਿਹਾ ਦੇ ਕੇ ਪੁਲ ਪਾਰ ਕਰਵਾ ਦਿੱਤਾ। ਫਿਰ ਪਤਾ ਲੱਗਾ ਕਿ ਨਾਲ ਦੀ ਚੜ੍ਹਾਈ ਕਰ ਗਈ ਸੀ ਅਤੇ ਮੁੰਡਾ ਪਰਿਵਾਰ ਸਮੇਤ ਕੈਨੇਡਾ ਰਹਿੰਦਾ ਸੀ। ਇਸ ਵੇਲੇ ਰੋਜ਼ ਲੈਣੋਂ ਪਾਰ ਬਣੇ ਪਾਰਕ ਵਿੱਚ ਕੁਝ ਘੜੀਆਂ ਬੈਠ ਘਰੇ ਮੁੜ ਆਇਆ ਕਰਦੇ ਸਨ। ਫਿਰ ਰੋਜ਼ ਇਸੇ ਜਗ੍ਹਾ ਇਸੇ ਟਾਈਮ ਦਰਸ਼ਨ ਮੇਲੇ ਹੋਣ ਲੱਗੇ। ਇੱਕ ਦਿਨ ਗੱਡੀ ਇੱਕ ਘੰਟਾ ਲੇਟ ਹੋ ਗਈ ਅਤੇ ਅੰਦਾਜ਼ਾ ਲਾ ਲਿਆ ਕਿ ਜ਼ਰੂਰ ਉਡੀਕ ਉਡੀਕ ਕੇ ਚਲੇ ਗਏ ਹੋਣੇ। ਪਰ ਹੈਰਾਨਗੀ ਦੀ ਹੱਦ ਨਾ ਰਹੀ ਜਦੋਂ ਉਸੇ ਥਾਂ ਖਲੋਤੀ ਟਿਕਟ ਕੀ ਲਗਾ ਕੇ ਮੇਰੇ ਵੱਲ ਵੇਖੀ ਜਾ ਰਹੇ ਸਨ। ਕੋਲ ਗਿਆ ਤਾਂ ਆਖਣ ਲੱਗੇ, ਪੁੱਤਰ ਅੱਜ ਕਵੇਲਾ ਹੋ ਗਿਆ ਲੱਗਦਾ, ਕਦੇ ਦਾ ਉਡੀਕੀ ਜਾਂਦਾ ਸਾਂ। ਕੀ ਦੱਸਾਂ ਪੁੱਤਰ, ਤੈਨੂੰ ਦੋ ਘੜੀਆਂ ਮਿਲ ਕੇ ਜਿਉਂਦੇ ਹੋਣ ਦਾ ਅਹਿਸਾਸ ਜਿਹਾ ਹੋਣ ਲੱਗ ਪਿਆ ਏ। ਆਪਣੇਪਨ ਦੀ ਮੋਹ ਪਿੱਛੀ ਪੰਡ ਇੰਨੀ ਭਾਰੀ ਹੋ ਗਈ ਕਿ ਮੈਂ ਸੰਘ ਚੋਂ ਆਵਾਜ਼ ਨਾ ਕੱਢ ਸਕਿਆ। ਨਹੀਂ ਤਾਂ ਇੰਨੀ ਗੱਲ ਜ਼ਰੂਰ ਆਖਦਾ ਕਿ ਤੁਹਾਨੂੰ ਤਾਂ ਸਿਰਫ ਜਿਉਂਦੇ ਹੋਣ ਦਾ ਅਹਿਸਾਸ ਹੀ ਹੁੰਦਾ ਹੈ। ਇਸ ਕਰਮਾਂ ਵਾਲੇ ਦੀ ਤਾਂ ਸਾਹਾਂ ਦੀ ਡੋਰ ਹੀ ਤੁਸਾਂ ਪੂਰੀ ਤਰ੍ਹਾਂ ਆਪਣੇ ਹੱਥਾਂ ਵਿੱਚ ਲੈ ਲਈ ਹੈ। ਹਰਪ੍ਰੀਤ ਸਿੰਘ ਜਵੰਦਾ। ਦੋਸਤੋ, ਇਹ ਸੀ ਪੰਜਾਬੀ ਮਿੰਨੀ ਕਹਾਣੀ ਹਰਪ੍ਰੀਤ ਸਿੰਘ ਜਵੰਦਾ ਦੀ ਕਲਮ ਤੋਂ। ਉਮੀਦ ਹੈ ਤੁਹਾਨੂੰ ਇਹ ਜ਼ਰੂਰ ਪਸੰਦ ਆਈ ਹੋਵੇਗੀ। ਇਹ ਕਹਾਣੀ ਆਪਣੇ ਦੋਸਤਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਤਾਂ ਕਮੈਂਟ ਕਰਕੇ ਆਪਣੇ ਵਿਚਾਰ ਇਸ ਕਹਾਣੀ ਬਾਰੇ ਜ਼ਰੂਰ ਦੱਸਣਾ। ਦੋਸਤੋ, ਹੋਰ ਵੀ ਕਹਾਣੀਆਂ ਕਵਿਤਾਵਾਂ ਸੁਣਨ ਦੇ ਲਈ ਪੰਜਾਬੀ ਸਾਹਿਤਕ ਮੰਚ ਯੂਟਿਊਬ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਤਾਂ ਮਿਲਦੇ ਹਾਂ ਜੀ ਕੁਝ ਨਵੀਆਂ ਲਿਖਤਾਂ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।